ਥੱਲੇ ਦਾ ਲੈਵਲ ਦਾ। ਲੈਜੈਂਡ ਸਿੱਧੂ ਮੂਸੇ ਵਾਲੇ ਲਈ ਵਰਤ ਹੋਇਆ, ਬਹੁਤ ਵਧੀਆ ਜਗ੍ਹਾ ਫਿੱਟ ਹੋਇਆ। ਆ ਹੋਮਲੈਂਡ ਦੀ ਹੁਣ ਦੇਖਦੇ ਆਉਂਦੇ ਸੀਗੇ ਸਿੰਘ, ਕਹਿੰਦੇ ਹੋਮਲੈਂਡ ਬੜੇ ਯਾਰ ਪਿੰਡ ਰਹਿੰਦੇ ਆ। ਮਰਦ ਬੰਦਾ ਹੀ ਐਡੀ ਗੱਲ ਕਰ ਸਕਦਾ, ਇੱਕ ਪਾਸੇ ਇੰਡਸਟਰੀ ਇੱਕ ਪਾਸੇ ਕੱਲਾ ਬ੍ਰਾਂਡ ਵੈਲਿਊ ਗੇਰਤੀ, ਸਮਝ ਗਏ। ਉਹ ਕਹਿੰਦੇ ਸਿੰਘ ਗੁਰਜੀਤ ਸਿੰਘ ਹੁਣੀ ਦੱਸਦੇ ਸੀਗੇ ਬਾਬਾ ਜੀ, ਕਹਿੰਦੇ ਵੀ ਉਹ ਹੋਮਲੈਂਡ ਦੇ ਹੈਸ਼ਟੈਗ ਵੀ ਡਿਲੀਟ ਕੀਤੇ ਆ ਜਨਤਾ ਨੇ, ਕਲਾਕਾਰਾਂ ਨੇ। ਫਿਰ ਲੈਜੈਂਡ ਬੰਦਾ ਸੀ ਉਹ, ਫਲੈਟ ਨਹੀਂ ਲੈਂਦਾ ਹੁਣ ਉੱਥੇ ਕੋਈ, ਸਮਝ ਗਏ ਜੀ।